ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਯੂਟਿਊਬ ਚੈਨਲ 'ਤੇ। ਕਰੋ ਸਬਸਕ੍ਰਾਈਬ ਸਾਡਾ ਚੈਨਲ ਸਾਡੀਆਂ ਹੋਰ ਵੀਡੀਓ ਦੇਖਣ ਲਈ। ਹਾਂਜੀ ਦੋਸਤੋ, ਤੁਹਾਨੂੰ ਇਹ ਜਾਣਕਾਰੀ ਸੋਸ਼ਲ ਮੀਡੀਆ ਉੱਤੇ ਸ਼ੇਅਰ ਹੋ ਰਹੇ ਪੋਸਟਰਾਂ ਦੇ ਆਧਾਰ 'ਤੇ ਦਿੱਤੀ ਜਾਂਦੀ ਹੈ। ਜੇਕਰ ਕੋਈ ਕੱਪ ਕਿਸੇ ਕਾਰਨਾਂ ਕਰਕੇ ਮੁਲਤਵੀ ਜਾਂ ਕੈਂਸਲ ਕੀਤਾ ਜਾਂਦਾ ਹੈ ਅਤੇ ਸਾਨੂੰ ਜਾਣਕਾਰੀ ਨਹੀਂ ਮਿਲਦੀ ਤਾਂ ਮਾਫੀ ਚਾਹਾਂਗੇ ਜੀ। ਬਾਕੀ ਤੁਸੀਂ ਹੋਰ ਜਾਣਕਾਰੀ ਲਈ ਪੋਸਟਰਾਂ ਉੱਤੇ ਦਿੱਤੇ ਨੰਬਰਾਂ ਉੱਤੇ ਸੰਪਰਕ ਕਰ ਸਕਦੇ ਹੋ ਜੀ ਅਤੇ ਜਾਣਕਾਰੀ ਲੈ ਸਕਦੇ ਹੋ। ਤਾਂ ਕਰੋ ਜੀ ਨੋਟ, ਅੱਜ ਦੇ ਕੱਪ, ਅੱਜ ਦਾ ਪਹਿਲਾ ਕੱਪ ਕਰਵਾਇਆ ਜਾ ਰਿਹਾ ਜੀ ਪਿੰਡ ਬਾਘਾ ਪੁਰਾਣਾ ਮੋਗਾ ਵਿਖੇ, ਜਿੱਥੇ ਕਬੱਡੀ ਓਪਨ ਦੇ ਮੁਕਾਬਲੇ ਕਰਵਾਏ ਜਾਣਗੇ ਜੀ। ਅਤੇ ਗੱਲ ਕਰੀਏ ਇਨਾਮਾਂ ਦੀ, ਪਹਿਲਾ ਇਨਾਮ 51,000 ਰੁਪਇਆ ਅਤੇ ਦੂਜਾ ਇਨਾਮ 41,000 ਰੁਪਇਆ ਹੋਵੇਗਾ ਜੀ। ਅਤੇ ਕਬੱਡੀ ਓਪਨ ਵਿੱਚ 3 ਖਿਡਾਰੀ ਬਾਹਰੋਂ ਖੇਡ ਸਕਦੇ ਨੇ। ਅਤੇ ਗੱਲ ਕਰ ਲਈਏ ਬੈਸਟਾਂ ਦੀ ਜੀ, ਕਬੱਡੀ ਓਪਨ ਦੇ ਬੈਸਟ ਰੇਡਰ 'ਤੇ ਜਾਫੀ ਨੂੰ 11,000 ਰੁਪਇਆ ਹੋਵੇਗਾ ਜੀ। ਅਤੇ ਦੋਸਤੋ, ਇੱਥੇ ਹੀ ਸੁੱਖਾ ਕੰਡਿਆਲ ਕਬੱਡੀ ਕਮੈਂਟਰੇਟਰ ਦਾ ਮੋਡੀਫਾਈਡ ਟਰੈਕਟਰ ਨਾਲ ਸਨਮਾਨ ਵੀ ਕੀਤਾ ਜਾਵੇਗਾ ਜੀ। ਅਤੇ ਗੱਲ ਕਰੀਏ ਜੀ ਅੱਜ ਦੇ ਅਗਲੇ ਕੱਪ ਦੀ, ਅੱਜ ਦਾ ਅਗਲਾ ਕੱਪ ਹੋ ਰਿਹਾ ਜੀ ਪਿੰਡ ਮੋਰਾਂ ਵਾਲੀ ਫਰੀਦਕੋਟ ਵਿਖੇ, ਜਿੱਥੇ ਕਬੱਡੀ ਓਪਨ ਅਤੇ ਕਬੱਡੀ 70 ਕਿਲੋ ਦੇ ਮੁਕਾਬਲੇ ਹੋਣਗੇ ਜੀ। ਕਬੱਡੀ 70 ਕਿਲੋ ਨੂੰ ਪਹਿਲਾ ਇਨਾਮ 9,100 ਰੁਪਇਆ ਅਤੇ ਦੂਜਾ ਇਨਾਮ 7,100 ਰੁਪਇਆ ਹੋਵੇਗਾ ਜੀ। ਅਤੇ ਇੱਕ ਖਿਡਾਰੀ ਬਾਹਰੋਂ ਖੇਡ ਸਕਦਾ ਜੀ ਕਬੱਡੀ 70 ਕਿਲੋ ਵਿੱਚ। ਅਤੇ ਦੋਸਤੋ, ਅੱਜ ਦੇ ਦਿਨ ਅਗਲਾ ਕੱਪ ਹੋਏਗਾ ਪਿੰਡ ਕੰਮਿਆਣਾ ਜ਼ਿਲ੍ਹਾ ਫਰੀਦਕੋਟ ਵਿਖੇ, ਜਿੱਥੇ ਕਬੱਡੀ 80 ਕਿਲੋ ਅਤੇ 60 ਕਿਲੋ ਦੇ ਮੁਕਾਬਲੇ ਕਰਵਾਏ ਜਾਣਗੇ ਜੀ। 80 ਕਿਲੋ ਵਿੱਚ 3 ਪਲੇਅਰ ਬਾਹਰੋਂ ਖੇਡ ਸਕਦੇ ਨੇ ਜੀ। ਅਤੇ ਗੱਲ ਕਰੀਏ ਇਨਾਮਾਂ ਦੀ, ਪਹਿਲਾ ਇਨਾਮ ਹੋਵੇਗਾ 25,000 ਰੁਪਇਆ ਅਤੇ ਦੂਜਾ ਇਨਾਮ ਹੋਵੇਗਾ 18,000 ਰੁਪਇਆ ਜੀ। ਅਤੇ 60 ਕਿਲੋ ਦੀ ਗੱਲ ਕਰੀਏ ਜੀ, 2 ਪਲੇਅਰ ਬਾਹਰੋਂ ਖੇਡ ਸਕਦੇ ਨੇ ਜੀ। ਪਹਿਲਾ ਇਨਾਮ 4,100 ਰੁਪਇਆ ਅਤੇ ਦੂਜਾ ਇਨਾਮ 3,100 ਰੁਪਇਆ ਹੋਵੇਗਾ ਜੀ। ਅਤੇ ਇਸ ਕਬੱਡੀ ਕੱਪ ਦਾ ਲਾਈਵ ਜੀ ਕਬੱਡੀ TV 'ਤੇ ਚੱਲੇਗਾ ਜੀ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਹਾਜ਼ਰ ਹੋਵਾਂਗੇ ਨਵੀਂ ਵੀਡੀਓ ਲੈ ਕੇ। ਹਾਂਜੀ, ਜੇਕਰ ਤੁਸੀਂ ਹਜੇ ਤੱਕ ਵੀ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ।